ਬਟਰਨਟ ਸਕੁਐਸ਼ ਦੀ ਰੈਸਪੀ। ਪੰਜਾਬੀ ਵਿੱਚ ਹਲਵਾ ਕੱਦੂ ਪਤਾ ਨਹੀਂ ਕਹਿੰਦੇ ਇਹਨੂੰ। ਲੱਗਦਾ ਇੱਕ ਕੱਦੂ ਲੈ ਲੈਣਾ, 2-3 ਗੰਢੇ ਧੋ ਕੇ ਕੱਟ ਲੈਣੇ ਹੈ ਨਾ। ਫਿਰ ਥੋੜ੍ਹੇ ਜਿਹੇ ਘਿਓ ਵਿੱਚ ਭੁੰਨ ਲੈਣੇ ਗੰਢੇ ਹੈ ਨਾ, ਅਤੇ ਐਡ ਕਰ ਦੇਣਾ ਕੱਦੂ ਅਤੇ 1-2 ਚਮਚੇ ਹਲਦੀ, ਲੂਣ, ਮਸਾਲਾ, ਲਾਲ ਮਿਰਚ ਅਤੇ ਅਮਚੂਰ ਪਾਊਡਰ। ਥੋੜ੍ਹਾ ਜਿਹਾ ਪਾਣੀ ਪਾ ਕੇ ਪਕਾ ਲੈਣਾ। ਫੀਡਬੈਕ ਸ਼ੇਅਰ ਕਰਨਾ ਫਰੈਂਡਸ। ਓਕੇ ਜੀ, ਬਾਏ। Behave, please.